नाल अजरबैजान दे विच उनू डिटेन कराया है। तो देर इज़ इनपुट अबाउट अनदर अक्यूज जिहड़ा परस्यू किया जा रहा है। तो यह जिहड़े अक्यूज हैगे इन्हां दी प्रिलिमिनरी इंटरोगेशन दे विच आया हैगा कि जिहड़ा रजिंदर जोकर सीगा यह पहले तो नेपाल दे विच स्टेशन सी। सो ही वॉज़ इन टच थ्रू गोल्डी बराड। गोल्डी बराड जिहड़ा कि मास्टर माइंड सीगा मर्डर का, ही वॉज़ ऑलसो मास्टर माइंड ऑफ देर एस्केप प्लैन। सो मोस्टली मुंडी ते कपिल कट्ठे रहे हैगे ते दे हैव शिफ्टेड बेस हरियाणा राजस्थान यूपी तो होंदे हुए दे रीच्ड वैसट बंगाल। इन्हां दी प्लैनिंग सीगी कि नेपाल दे थ्रू इन्हां नूं इह प्रोमिस किया गया सी कि तुहानूं दुबई दे विच फेक पासपोर्ट्स ते सैटल करा देंगे ते नेपाल तो थ्रू आइदर लैंड रूट यूजिंग भूटान ते उस तो बाद म्यांमार थाईलैंड जांदा या जे इन्हां नूं फेक पासपोर्ट डिलीवर हो जांदे नेपाल दे विच ते काठमांडू तो फ्लाइट फड़ के बैंकॉक ते फिर दुबई एस्केप दा प्लैन सीगा। ते इंटरोगेशन दे विच हाले प्रिलिमिनरी स्टेज ते यह भी गल आई है जिहड़ी कपिल पंडित दी इंटरोगेशन है कि उस नूं लॉरेंस बिश्नोई ने अप्रोच किया सीगा थ्रू संपत नेहरा एंड गोल्डी बराड कि सलमान खान नूं टारगेट करन लई ते अलोंग विद सचिन बिश्नोई एंड संतोष यादव जिहड़ा शूटर महाराष्ट्र फड़ा गया सीगा। तो इन्हां ने काफ़ी इलैबोरेट रैकी कीती सीगी एंड दे स्पेंड अ लॉट ऑफ टाइम इन मुंबई। तो इन्वेस्टिगेशन दे विच असीं यह एंगल भी वेरीफाई कर लाँगे। तो यह जिहड़ा शुभदीप मर्डर केस हैगा साइंटिफिक तरीके नाल सारिया दे कोऑपरेशन नाल फ्रॉम द वेरी डे जदों यह केस शुरू होया सीगा 29 मई का इंसीडेंट हैगा। तो 30 मई नूं सानूं ब्रेक थ्रू मिली सी जिहड़ी वो गड्डी दे विच जस्ट टू रिकाउंट कि जिवें दो शूटर्स करोला दे विच सीगे, चार शूटर्स बोलेरो दे विच सीगे जिहनूं असीं बोलेरो मोड्यूल तो करोला मोड्यूल कहिंदे। करोला मोड्यूल वाले जिहड़े शूटर सीगे ओह जग्गू भगवानपुरिया ने प्रोवाइड किए सी जिहड़े एनकाउंटर दे विच न्यूट्रलाइज हो गए दोवें। जिहड़े इहदे च इह चौथा बंदा सीगा जिहड़े जिहड़ा करोला दे विच सीगा दीपक अलोंग विद अदर थ्री पीपल वर अरेस्टड बाई दिल्ली पुलिस। तो वह जिहड़ी स्लिप सीगी वह फतेहाबाद हरियाणा ट्रेस हुई सीगी। उस तो बाद असी अगे CCTV फुटेज उहदा स्टडी करके उहदे च प्रियमवंत की शिनाख्त हो गई सी। उस तो बाद द रूट वॉज आइडेंटीफाइड असी टेक्निकली जिहड़े टावर डम्स चके सीगे ते वी हैड प्रिपेयर्ड अ रूट ते कोऑपरेशन विद अदर एजेंसीज वॉज डन। सानू पहली ब्रेक थ्रू मिली सीगी जदों उत्तराखंड दे विच एक मुंडा जिन्हें कार प्रोवाइड की सी वह मनप्रीत भाऊ ते मनप्रीत मन्ना ट्रेस होई सीगे। उन्हां दी इंटरोगेशन तो बाद 31 नूं असी जेल दे विच सारज मिंटू नूं प्रोडक्शन रिमांड ते लिआंदा सीगा। तो एक सिलसिलेवार असी इस इन्वेस्टिगेशन नूं अगे वधाया ते कामयाबी हासिल कीती है। वी आर कमिटेड टू इंश्योरिंग जस्टिस इन द शुभदीप केस। तो साडा एंडेवर होगा कि पुख्ता केस बना के सारे मुलजमान कन्विक्शन की जाए। जिहड़े बाहर बैठे हैं उन्होंने भी वापस लियान लई एक्सट्राडिशन लई रैड कॉर्नर नोटिस गोल्डी बराड का भी जारी हो गया है। तो वी आर परस्यूइंग ऑल लीड्स। आई जस्ट रिक्वेस्ट मिस्टर प्रमोद बाण टू स्पीक ब्रीफली ऑन द इन्वेस्टिगेशन एंड दैन वील वेलकम एनी क्वेश्चन। शुरू तो ही मगर असीं ही ते बाकी होर एजेंसी ते लगे हुए सीगे। तो वी गॉट द फॉलो अप लीड्स ऑन दैट। तो आर पार्टीज वेंट टू वेस्ट बंगाल एंड फाइनली दे अरेस्टेड और उन्हें वापस लेकर आए सी। सो इस सारी तफ्तीश के दौरान इट वाज एन इंपॉर्टेंट केस। सारी तफ्तीश के दौरान एज पर गाइडेंस फ्रॉम CM साहब एंड DGP साहब एक एक चीज सिलसिलेवार सारी एजेंसी नाल लेके ते सारी एजेंसी के कोऑपरेशन के नाल यह तफ्तीश की गई है। And I'm very thankful to the whole team of DGTM, DG sir, and all the other state as well as central agencies, jinna di cooperation naal is sara masla hal hoya। Main abhi dasna chahwanga ki CM saab ne regularly oh case di monitoring karde sige har do hafte baad te chief minister saab investigation de review karde sige without interfering ki assi professional tarike naal interference kiti hai but there was this strong political will to solve this case and to establish the rule of law by ensuring justice। ਇੱਕ ਦਿਨ ਕੱਲ ਅਸੀਂ ਫੜਿਆ ਹੈ ਇਹ ਕਪਿਲ ਪੰਡਿਤ ਦੀ ਇੰਟਰੋਗੇਸ਼ਨ ਦੇ ਵਿੱਚ ਆਇਆ। ਹੁਣ ਦੇਖੋ ਸੰਤੋਸ਼ ਯਾਦਵ ਵੀ ਫੜਿਆ ਜਾ ਚੁੱਕਾ ਮਹਾਰਾਸ਼ਟਰਾ ਤੋਂ, ਜਿਹੜਾ ਦੂਜਾ ਬੰਦਾ ਹੈਗਾ ਉਹ ਡਿਟੇਨ ਹੋ ਗਿਆ ਜਿਹੜਾ ਬਿਸ਼ਨੋਈ ਸਚਿਨ ਬਿਸ਼ਨੋਈ ਹੈ। ਸੋ ਅਸੀਂ ਸਿਸਟਮੈਟਿਕ ਤਰੀਕੇ ਨਾਲ ਜਿਹੜੇ ਵੀ ਇਹਨਾਂ ਨੇ ਡਿਸਕਲੋਜ਼ਰ ਦਿੱਤੀ ਹੈ ਦੈਟ ਇਜ਼ ਟੂ ਬੀ ਯੈਟ ਟੂ ਬੀ ਕੋਰੋਬਰੇਟਿਡ।
ਮਤਲਬ ਅਸੀਂ 100% ਉਸ 'ਤੇ ਯਕੀਨ ਨਹੀਂ ਕਰ ਸਕਦੇ ਅਤੇ ਅਸੀਂ ਦੂਜਿਆਂ ਨੂੰ ਲਾਵਾਂਗੇ, ਇੰਟਰੋਗੇਸ਼ਨ ਕਰਾਂਗੇ, ਨਿਸ਼ਾਨਦੇਹੀ ਕਰਾਵਾਂਗੇ, ਜੇ ਲੋੜ ਹੋਏਗੀ ਆਪਣੀ ਪੁਲਿਸ ਪਾਰਟੀ ਬੰਬੇ ਭੇਜਾਂਗੇ ਜੀ। ਅਤੇ ਹਾਲੇ ਇਟ ਇਜ਼ ਵੈਰੀ ਪ੍ਰਿਲੀਮਰੀ ਡਿਸਕਲੋਜਰ ਜੀ, ਮਤਲਬ ਮੈਂ ਲੋੜ ਤੋਂ ਵੱਧ ਕ੍ਰੈਡਿਟ ਗੋਲਡੀ ਨੂੰ ਵੀ ਨਹੀਂ ਦਿੰਦਾ ਕਿਉਂਕਿ ਇਹਦੇ 'ਚ ਕਈ ਕਈ ਕੜੀਆਂ ਜੁੜੀਆਂ ਹੈਗੀ, ਪਰ ਮੇਨਲੀ ਮਤਲਬ ਉਹ ਅੱਗੇ ਕਨਵੇ ਜਾਵੇ ਇਹਨਾਂ ਦਾ ਉਰੇ ਨੈਟਵਰਕ ਹੈਗਾ, ਟੈਲੀਫੋਨ 'ਤੇ ਇਨ ਟੱਚ ਹੁੰਦੇ ਆ, ਤਾਂ ਹੀ ਅਸੀਂ ਜਿਹੜੇ ਬੰਦੇ ਪਨਾਹ ਦੇ ਰਹੇ ਹੈਗੇ, ਜਿਹੜੇ ਬੰਦੇ ਪੈਸੇ ਦੇ ਰਹੇ, ਅਸੀਂ ਸਾਰਿਆਂ ਨੂੰ ਨੋਮੀਨੇਟ ਕਰਕੇ ਗ੍ਰਿਫਤਾਰ ਕਰ ਰਹੇ ਐਂਡ ਸਪੈਸੀਫਾਈਂਗ ਦ ਰੋਲ ਆਫ ਈਚ ਪਰਸਨ। ਇਹੀ ਅਕਿਊਜ਼ ਅਸੀਂ ਅਰੈਸਟ ਕੀਤੇ ਜੀ, ਅਤੇ 2 ਅਕਿਊਜ਼ ਨਿਊਟਰਲਾਈਜ਼ ਹੋ ਗਏ ਜੀ, ਅਤੇ ਹੁਣ ਤੱਕ 35 ਅਕਿਊਜ਼ ਨੇਮਡ ਹੈਗੇ ਜੀ। ਇੰਨਾ ਵੱਡਾ ਨੁਕਸਾਨ ਹੋਇਆ ਹੈ ਅਤੇ ਸਾਨੂੰ ਪਤਾ ਕਿ ਸਾਡੇ ਉਪਰਾਲਿਆਂ ਤੋਂ ਕਦੀ ਜੋ ਨੁਕਸਾਨ ਹੋਇਆ ਵਾਪਸ ਨਹੀਂ ਆ ਸਕਦਾ, ਬਟ ਵੀ ਸਟੈਂਡ ਵਿਥ ਹਿਮ ਫੁੱਲੀ। ਸਰਦਾਰ ਬਲਕੌਰ ਸਿੰਘ ਨੇ ਬਹੁਤ ਹੀ ਮੈਚਿਓਰਿਟੀ ਨਾਲ ਸਾਰਾ ਮਸਲਾ ਹੈਂਡਲ ਕੀਤਾ ਹੈ, ਅਤੇ ਅਸੀਂ ਉਹਨਾਂ ਦੇ ਬਿਆਨ 'ਤੇ ਫੋਰ ਯੋਰ ਇਨਫੋਰਮੇਸ਼ਨ ਜਿਨ੍ਹਾਂ 'ਤੇ ਉਹਨਾਂ ਨੂੰ ਸ਼ੱਕ ਸੀਗਾ, ਉਹਨਾਂ ਦਾ ਸਟੇਟਮੈਂਟ ਅਸੀਂ ਲਿਖਿਆ ਹੈ, ਅਤੇ ਉਹਨਾਂ ਨੂੰ ਨੋਮੀਨੇਟ ਕਰ ਲਿਆ ਐਜ਼ ਅਕਿਊਜ਼ਡ, ਜਿਹੜੀ ਪਹਿਲੀ ਗੱਲ ਪ੍ਰੈਸ 'ਚ ਆਈ ਵੀ ਹੈ। ਅਤੇ ਇਨਵੈਸਟੀਗੇਸ਼ਨ ਤੋਂ ਬਾਅਦ ਐਜ਼ ਪਰ ਲਾਅ ਅੱਗੇ ਕਾਰਵਾਈ ਕਰਾਂਗੇ ਜੀ। ਐਂਟੀ ਗੈਂਗਸਟਰ ਟਾਸਕ ਫੋਰਸ ਹੈ, ਇੱਕ ਸਟੇਟ ਲੈਵਲ ਦੀ ਨੋਡਲ ਏਜੰਸੀ ਹੈ, ਪਰ ਇਹਨਾਂ ਦਾ ਕੰਮ ਹੈਗਾ ਕੋਆਰਡੀਨੇਸ਼ਨ ਕਰਨਾ ਅਤੇ ਸਪੈਸ਼ਲ ਵੱਡੇ ਆਪਰੇਸ਼ਨ ਕਰਨੇ। ਅਦਰਵਾਈਜ਼ ਹਰ SSP ਦਾ, ਮੈਂ ਸਾਰਿਆਂ ਨੂੰ ਆਹੀ ਕਹਿੰਦਾ, ਹਰ SSP, ਹਰ ਸਬ ਡਿਵੀਜ਼ਨਲ DSP, ਹਰ SHO ਦਾ ਇਹ ਕੰਮ ਹੈ ਕਿ ਕ੍ਰਾਈਮ ਕ੍ਰਿਮੀਨਲਸ ਅਤੇ ਗੈਂਗਸਟਰਸ ਦੇ ਖਿਲਾਫ ਉਹ ਐਕਸ਼ਨ ਕਰੇ ਜੀ। ਇਹਨਾਂ ਦਾ ਰੋਲ ਹੈਗਾ ਟੂ ਕੋਆਰਡੀਨੇਟ, ਦੂਜੀ ਸਟੇਟਾਂ ਨਾਲ ਤਾਲਮੇਲ ਕਰਨਾ, ਜੇ ਇਹਨਾਂ ਕੋਲ ਵੱਡੀ ਇਨਫੋਰਮੇਸ਼ਨ ਹੁੰਦੀ ਜ਼ਿਲ੍ਹਿਆਂ 'ਚ ਆਪਸ ਦੇ ਵਿੱਚ ਤਾਲਮੇਲ ਕਰਨਾ। ਨਛੱਤਰ ਸਿੰਘ ਵਾਲਾ ਆਪਰੇਸ਼ਨ ਸੀ, ਬਹੁਤ ਵਧੀਆ ਆਪਰੇਸ਼ਨ ਪੁਲਿਸ ਦਾ ਹੋਇਆ, ਉਹਦੇ ਵਿੱਚ ਘੱਟ ਤੋਂ ਘੱਟ 25 ਜਿਹੜੇ ਲੰਡਾ ਦੇ ਜਿਹੜੇ ਕੰਟੈਕਟਸ ਹੈਗੇ, ਉਹਦਾ ਨਵਾਂ ਨੈਟਵਰਕ ਐਕਸਪੋਜ਼ ਹੋਇਆ ਹੈ। ਸਾਰਿਆਂ ਨੂੰ ਅਸੀਂ ਨੋਮੀਨੇਟ ਕੀਤਾ ਅਤੇ ਉਸ ਆਪਰੇਸ਼ਨ ਤੋਂ ਇਹਨਾਂ ਨੂੰ ਬਹੁਤ ਵੱਡੀ ਸੈਟਬੈਕ ਬੈਠੀ। ਅਦਰਵਾਈਜ਼ ਦੇਖੋ ਜੀ, ISI ਦੇ ਡਾਇਰੈਕਸ਼ਨਸ 'ਤੇ ਜਿਹੜੇ ਬੰਦੇ ਉੱਥੇ ਬੈਠੇ ਹੈਗੇ, ਅਸੀਂ ਤਾਂ ਉਹਨਾਂ ਨੂੰ ਟੈਰੋਰਿਸਟ ਸਮਝਦੇ, ਉਹਦੇ ਵਿੱਚ ਭਾਵੇਂ ਇਹ ਗੈਂਗਸਟਰ ਸੀਗੇ ਇਹਨਾਂ ਦਾ ਪਿਛੋਕੜ, ਸਾਡੇ ਲਈ ਜਿਹੜੇ ਬੰਦੇ ਨੇ ਟੈਰੋਰਿਸਟ ਕ੍ਰਾਈਮ ਕੀਤਾ ਹੈ, ਹੀ ਇਜ਼ ਅ ਟੈਰੋਰਿਸਟ। ਇਹ ਗੱਲ ਇਹ ਥੋੜ੍ਹੀ ਵਰੀਸਮ ਵੀ ਹੈ, ਕਿਉਂਕਿ ਪਹਿਲੇ ਤੁਸੀਂ ਦੇਖੋਗੇ ਜਿਵੇਂ ਇਹ ਬਲਾਸਟ ਹੋਈ ਸੀ ਜਾਂ ਜਿਵੇਂ ਆਪਣਾ ਸ਼ਿੰਗਾਰ ਬਲਾਸਟ ਸੀਗਾ ਉਸ ਤੋਂ ਬਾਅਦ ਸੀਗਾ, ਅਤੇ ਇਹਨਾਂ ਨੂੰ ਜਿਹੜੇ ਟੈਰੋਰਿਸਟ ਐਲੀਮੈਂਟਸ ਹੈਗੇ, ਇਹਨਾਂ ਨੂੰ ਰਿਕਰੂਟ ਨਹੀਂ ਮਿਲ ਰਹੇ ਸੀ, ਕਿਉਂਕਿ ਦੇਖੋ ਜਿਹੜਾ ਪੰਜਾਬ ਦਾ ਯੂਥ ਹੈਗਾ ਉਹ ਟੈਰੋਰਿਜ਼ਮ ਦੀ ਆਈਡੀਓਲੋਜੀ ਨਾਲ ਨਹੀਂ ਐਸੋਸੀਏਟਡ ਹੈ। ਪਰ ਇੱਕ ਇਹ ਨਾਭਾ ਜੇਲ੍ਹ ਬ੍ਰੇਕ ਦੇ ਵਿੱਚ ਪਹਿਲੀ ਵਾਰੀ 2016 ਦੇ ਵਿੱਚ ਪਹਿਲੀ ਵਾਰੀ ਟੈਰੋਰਿਸਟ ਗੈਂਗਸਟਰ ਨਿਕਸਸ ਵੇਖਣ 'ਚ ਆਇਆ, ਅਤੇ ਇਹਨਾਂ ਨੂੰ ਗੈਂਗਸਟਰਸ ਨੂੰ ਐਜ਼ ਕੈਨਨ ਫੋਡਰ ਵਰਤਿਆ ਜਾ ਰਿਹਾ ਹੈ, ਇੱਕ ਦੂਜੇ ਦੇਸ਼ ਦੀ ਏਜੰਸੀ ਜਿਹੜੀ ਹੈਗੀ ਇਹਨਾਂ ਨੂੰ ਵਰਤ ਰਹੀ ਹੈਗੀ ਅੱਤਵਾਦੀ ਘਟਨਾਵਾਂ ਨੂੰ ਅੰਜਾਮ ਦੇਣ ਲਈ। ਜਦੋਂ ਅਸੀਂ ਇੰਟਰੋਗੇਸ਼ਨ ਕਰਦੇ, ਕਈ ਗੈਂਗਸਟਰ ਕਹਿੰਦੇ ਜੀ ਠੀਕ ਹੈ ਜੀ ਅਸੀਂ ਗੈਂਗਸਟਰ ਹੈਗੇ, ਗਲਤੀ ਹੋ ਗਈ ਹੈ, ਪਰ ਅਸੀਂ ਇੰਟਰਨੈਸ਼ਨਲ ਨਹੀਂ ਹੈਗੇ। ਸੋ ਇਸ ਤਰ੍ਹਾਂ ਦੀ ਦੇਖੋ, ਕ੍ਰਿਮੀਨਲ ਕ੍ਰਿਮੀਨਲ ਹੈ ਜੀ, ਚੜ੍ਹਤ ਬਹੁਤ ਇੰਪੋਰਟੈਂਟ ਹੈ। ਨਹੀਂ, ਮੈਂ ਇੰਟਰੋਗੇਸ਼ਨ ਦਾ ਖੁਲਾਸਾ ਦੇ ਸਕਦਾ ਕਿ ਸਿਰਫ ਅਤੇ ਇਕੱਲਾ ਨਛੱਤਰ ਹੈਗਾ ਹੂ ਵਾਜ਼ ਏਬਲ ਟੂ ਅਸੈਂਬਲ ਐਨ IED। ਦੇਖੋ ਜੀ, IED ਬਾਹਰੋਂ ਆਉਂਦੀ ਹੈ, ਸੋ ਇਹ ਜਿਹੜੇ 25 ਬੰਦੇ ਸੀਗੇ ਇਹ ਬੇਸਿਕਲੀ ਸਪੋਰਟ ਨੈਟਵਰਕ ਸੀ, ਸੋ ਨਨ ਆਫ ਦੈਮ ਕੈਨ ਮੇਕ ਐਨ IED। ਬਟ ਇਹ ਦਿਸ ਇਟ ਸੈਲਫ ਇਜ਼ ਵੈਰੀ ਵਰੀਸਮ ਕਿ ਇੰਡੀਆ ਦੇ ਵਿੱਚ ਬੈਠਿਆ ਬੰਦਾ ਥਰੂ ਔਨਲਾਈਨ ਟ੍ਰੇਨਿੰਗ, ਕਿ ਉਹਨੇ ਐਕਚੁਅਲੀ ਅਸੀਂ ਜਦੋਂ ਉਹਨੂੰ ਪੁੱਛਗਿੱਛ ਕੀਤੀ ਤਾਂ ਉਹ IED ਬਣਾ ਸਕਦਾ। ਸੋ ਇਸ ਤਰ੍ਹਾਂ ਦੇ ਬੰਦੇ ਨੈਚੁਰਲੀ ਫਿਰ ਵਰਤੇ ਜਾ ਸਕਦੇ। ਅਗਸਤ 2019 ਤੋਂ ਡਰੋਨ ਡਿਲੀਵਰੀ ਸ਼ੁਰੂ ਹੋਈ। ਦੇਖੋ ਜੀ, BSF ਨੇ ਰੈਦਰ, ਮੈਂ ਐਪਰੀਸ਼ੀਏਟ ਕਰਦਾ, ਚੰਗਾ ਕੰਮ ਕਰਕੇ ਬਾਰਡਰ 'ਤੇ ਟਾਈਟਨੈਸ ਵਧਾਈ ਹੈ ਜੀ। ਜੇ ਤੁਸੀਂ ਪੂਰਾ ਇੱਕ ਓਵਰਆਲ ਪਰਸਪੈਕਟਿਵ ਦੇਖੋ ਨੈਸ਼ਨਲ ਲੈਵਲ 'ਤੇ, ਬਿਕੋਜ਼ ਆਫ BSF ਦੀ ਮੁਸਤੈਦੀ ਕਰਕੇ ਇਹ ਡਰੋਨ ਸ਼ੁਰੂ ਹੋਏ ਜੀ। ਇੱਥੇ ਦੇਖੋ, ਚੂਹੇ ਪਿੱਲੀ ਦਾ ਗੇਮ ਹੈ ਜੀ, ਕੈਟ ਐਂਡ ਮਾਊਸ ਗੇਮ ਹੈ, ਵੀ ਪਹਿਲੇ ਰਿਵਰਾਈਨ ਬਾਰਡਰ ਕ੍ਰੋਸਿੰਗਸ ਹੁੰਦੀਆਂ ਸੀ, ਜਦੋਂ ਉੱਥੇ ਸਖਤੀ ਕਰਤੀ, ਹੁਣ ਡਰੋਨ ਸ਼ੁਰੂ ਕਰਤੇ। ਹੁਣ ਇੰਨੀ ਸਖਤੀ ਹੋ ਗਈ ਹੈ ਪੰਜਾਬ ਬਾਰਡਰ 'ਤੇ ਕਿ ਹੁਣ ਸੀ ਰੂਟ ਜ਼ਿਆਦਾ ਯੂਜ਼ ਹੋ ਰਿਹਾ, ਸੋ ਇਹ ਚੱਲਦਾ ਰਹੂਗਾ। ਉਹਨਾਂ ਨੇ ਆਪਣੇ ਹੱਥਕੰਡੇ ਚੇਂਜ ਕਰਨੇ, ਅਸੀਂ ਆਪਣੀ ਟੈਕਟਿਕਸ ਚੇਂਜ ਕਰਾਂਗੇ ਕਾਊਂਟਰ ਕਰਨ ਲਈ। ਦੇਖੋ ਜੀ, ਮੇਜਰਲੀ ਨਹੀਂ ਬਾਜਵਾ ਸਾਹਿਬ, 95% RDX ਡਿਲੀਵਰੀ ਇਜ਼ ਸਟਿਲ ਥਰੂ ਪੰਜਾਬ ਬਾਰਡਰ। ਐਕਸਪਲੋਸਿਵ ਜਿਹੜਾ ਅਤੇ ਵੈਪਨ ਮੋਸਟਲੀ ਪੰਜਾਬ ਬਾਰਡਰ 'ਤੇ ਡਰੋਨਾਂ ਦੇ ਥਰੂ ਆਉਂਦਾ ਹੈ। ਹੈਰੋਇਨ ਜਿਹੜੀ ਹੈਗੀ ਉਹ ਜੰਮੂ ਬਾਰਡਰ ਤੋਂ ਸੀ ਰੂਟ ਤੋਂ ਆਉਂਦੀ, ਸੀ ਰੂਟ ਤੋਂ, ਕਿਉਂਕਿ ਅਨਸੇਫ ਹੈ, ਇਹ ਵੱਡੇ ਕੰਟੇਨਰਾਂ ਦੇ ਵਿੱਚ ਆਉਂਦੇ ਜੀ। ਸੋ ਮੇਬੀ ਦੇ ਫੀਲ ਕਿ ਕਿਤੇ ਜੇ ਟ੍ਰੈਪ ਹੋ ਗਿਆ ਕਿਸੇ ਹੋਰ ਨੇ ਵਰਤ ਲਏ। ਸੋ ਹਾਲੇ ਅਸਲੇ ਲਈ ਅਦਰਵਾਈਜ਼ ਰਿਕਵਰੀਜ਼ ਹੋਈਆਂ ਹੈ, ਸੀ ਰੂਟ ਤੋਂ ਵੀ ਅਸਲਾ ਆਇਆ ਹੈ, ਜੰਮੂ ਬਾਰਡਰ ਤੋਂ ਵੀ ਅਸਲਾ ਆਇਆ, ਬਟ ਅਦਰਵਾਈਜ਼ ਮੋਸਟਲੀ ਜਿਹੜੇ ਐਕਸਪਲੋਸਿਵਸ ਹੈਗੇ ਉਹ ਪੰਜਾਬ ਬਾਰਡਰ ਤੋਂ ਹੀ ਆਉਂਦੇ ਆ। ਟਾਰਗੇਟਡ ਉਹਨਾਂ ਦੇ ਡਰੋਨ ਡਿਲੀਵਰੀ ਜ਼ੋਨਸ ਹੈਗੇ, ਉੱਥੇ ਹੀ ਡਰੋਨ ਲੈਂਡ ਕਰਦੇ ਜੀ। ਇਸ ਸਾਲ ਹੀ ਨਹੀਂ ਜੀ, ਇਸ ਸਾਲ ਹੀ ਜਿਹੜੇ ਮਤਲਬ ਮਾਈ ਫਿਗਰਸ ਮੇ ਬੀ ਆਊਟਡੇਟਡ, ਆਈ ਥਿੰਕ 125 ਦੇ ਕਰੀਬ ਡਰੋਨ ਸੋਟੀਜ਼ ਆਈਆਂ, ਜਿਹੜੀ ਪਿਛਲੇ ਸਾਲ ਤੋਂ 1.5 ਗੁਣਾ ਜ਼ਿਆਦਾ ਹੈ। ਸੋ ਦੇਰ ਇਜ਼ ਅ ਇਨਕਰੀਜ਼ ਆਫ 50%, ਅਤੇ ਜੇ ਪਿਛਲੇ ਸਾਲ 80 ਦੇ ਕਰੀਬ ਆਈਆਂ ਹੋਣੀ, ਹੁਣ 120-123। ਅਦਰਵਾਈਜ਼ BSF ਨੇ ਵੀ ਕਾਫੀ ਜਿਹੜਾ ਆਪਣਾ ਟੈਕਨੀਕਲ ਸਿਸਟਮ ਕਾਫੀ, ਮੈਂ ਬਹੁਤ ਜ਼ਿਆਦਾ ਖੁੱਲ੍ਹ ਕੇ ਨਹੀਂ ਬੋਲ ਸਕਦਾ, ਅਤੇ ਮੈਨੀ ਡਰੋਨਸ ਹੈਵ ਬੀਨ ਨਿਊਟਰਲਾਈਜ਼ਡ ਆਲਸੋ, ਬਟ ਅਗੇਨ ਇਟਸ ਅ ਮਤਲਬ ਟੈਕਨੀਕਲ ਗੇਮ ਹੈਗੀ ਜੀ। ਦੋਵੇਂ ਪਾਸ ਜਿਵੇਂ ਮੈਂ ਪਹਿਲੇ ਜ਼ਿਕਰ ਕੀਤਾ ਸੀ ਕਿ ਜਿਵੇਂ ਬਾਨ ਸਾਹਿਬ ਦੀ ਟੀਮ ਜਿਹੜੀ ਹੈਗੀ ਦੇ ਕੋਆਰਡੀਨੇਟ, ਜਿਹੜਾ ਅਸੀਂ ਕੰਮ ਕੀਤਾ ਹੈ ਕਿ ਹਰ ਪੁਲਿਸ ਸਟੇਸ਼ਨ ਲੈਵਲ 'ਤੇ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ, UAPA ਦੇ ਵਿੱਚ ਜਾਂ ਗੈਂਗਸਟਰ ਦੇ ਕੇਸਿਸ, ਐਕਸਪਲੋਸਿਵ ਐਕਟ ਦੇ, ਐਕਸਟੋਰਸ਼ਨ ਦੇ ਕੇਸਿਸ, ਉਹਨਾਂ ਸਾਰਿਆਂ ਨੂੰ ਅਸੀਂ ਸ਼ਾਰਟਲਿਸਟ ਕਰਕੇ
ਤਾਂ ਅਸੀਂ ਐਕਟੀਵੇਟ ਕਰ ਰਹੇ ਹਾਂ ਪੁਲਿਸ ਨੂੰ ਥਾਣੇ ਲੈਵਲ 'ਤੇ ਕਿ ਤੁਸੀਂ ਇਹਨਾਂ 'ਤੇ ਨਿਗਰਾਨੀ ਰੱਖੋ ਵੀ ਤੁਸੀਂ ਵੀ ਕਿ ਜਿਹੜਾ ਗੈਂਗਸਟਰਸ 'ਤੇ ਕਾਬੂ ਕਰਨਾ ਇਹ ਜਿਹੜਾ ਹੈਗਾ ਇਹ ਇਹ ਹਰ ਐਸ ਐਚ ਓ ਦਾ ਹਰ ਪੁਲਿਸ ਅਫਸਰ ਦਾ ਕੰਮ ਹੈ। ਇਨਫੈਕਟ ਮੈਂ ਦੱਸਣਾ ਚਾਹਾਂਗਾ ਕਿ ਪਿੱਛੇ ਸੀ ਐਮ ਸਾਹਿਬ ਨੇ ਐਸ ਐਸ ਪੀਜ਼ ਨਾਲ ਮੀਟਿੰਗ ਲਈ ਸੀ ਗਰੁੱਪਸ ਦੇ ਵਿੱਚ, ਸੋ ਉਹਨਾਂ ਨੇ ਇਹੀ ਗੱਲ ਕਹੀ ਸੀ ਕਿ ਵੀ ਸ਼ੁੱਡ ਫੋਲੋ ਬੋਟਮਸ ਅਪ ਅਪਰੋਚ ਐਂਡ ਟੋਪ ਡਾਊਨ ਅਪਰੋਚ ਬੋਥ। ਜਨਰਲੀ ਸਾਡਾ ਟੋਪ ਡਾਊਨ ਹੁੰਦਾ ਕਿ ਜੀ ਏ ਜੀ ਟੀ ਐਫ ਨੂੰ ਇਨਫੋਰਮੇਸ਼ਨ ਮਿਲੀ, ਇਹਨਾਂ ਨੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕਰਨ। ਅਸੀਂ ਚਾਹੁੰਦੇ ਕਿ ਥੱਲੇ ਉਹ ਸਾਰਿਆਂ ਨੂੰ ਐਕਟੀਵੇਟ ਕਰੋ ਕਿ ਹਰ ਐਸ ਐਚ ਓ ਐਮਪਾਵਰਡ ਫੀਲ ਕਰੇ, ਉਹ ਆਪਣੇ ਏਰੀਆ ਦੇ ਵਿੱਚ ਗੈਂਗਸਟਰਸ 'ਤੇ ਨਿਗਰਾਨੀ ਰੱਖੇ, ਸੋਰਸਿਸ ਬਣਾਏ, ਸੋ ਦੈਟ ਅਸੀਂ ਜੜ ਤੋਂ ਇਸ ਨੂੰ ਉਖਾੜ ਤਾਂ ਹੀ ਸਕਦੇ ਹਾਂ ਜੀ, ਜੇ ਸਾਰੀ ਪੁਲਿਸ ਐਕਟਿਵ ਹੋ ਕੇ ਪੰਜਾਬ ਪੁਲਿਸ ਇਸ 'ਤੇ ਪੈਗੀ। 6 ਦਿਨ ਦਾ ਰਿਮਾਂਡ ਮਿਲਿਆ ਜੀ।